सत श्री अकाल जी, मैं गुरप्रीत दबड़ी करना तुहाडे अपने यूट्यूब चैनल नैचुरल फार्मिंग कुदरती खेती ते तुहाडा स्वागत करदा हाँ। दोस्तों, तुहानू सारयां नू चंगी तरह याद होएगा, आपां ठोक वजा के एक गल कही सी कि घट्टो घट बीज दे नाल जे झोने की सीधी बिजाई की जाए तो वह किसानां लई ज़्यादा फायदेमंद सिद्ध होगी। तो वह घट्टो घट बीज जिहड़ा हैगा आपां 4.5 to 5 kilo की गल की सी। अलावा एक वीडियो राही मैं यह गल भी थोड़े नाल सांझी की सी, एक सवाल के रूप में कि 3 kilo बीज नाल झोने की सीधी बिजाई की जा सकती है। तो उस संबंध के दलील बद्ध तार्किक जिहड़े हैगे आ कुछ नुक्ते थोड़े सामने है मैं रखे सी। किन्ना बीज क्यों पाउना है वो सारी गल तुहाडे नाल सांझी की गई सी। उहदे विच प्रति किलो किन्ने बीज होंदे आ इत्थों तक दी गिनती की सुनियारे वाले कंडे दे उत्ते तोल के उस दे आधार ते एक सिट्टा कढ़िया सी अपने 15 वर्यां दे इस फील्ड दे तजर्बे चों कि असी प्रति एकड़ 4 kilo बीज दे नाल भी झोने की सीधी बिजाई कर सकते हैं। तो मैं किसान भरावां नूं 4 to 6 kilo तक के बीज प्रति एकड़ दे नाल झोने की सीधी बिजाई करन बारे जिहड़ा हैगा सुझाव दिता सी। ते जिहड़ी वीडियो की मैं पहला गल करके हटिया उहदे विच एक सवाल तुहाडे सामने रखिया सी कि की इन्हां आधारां दे उत्ते 3 kilo बीज प्रति एकड़ नाल भी झोने की सीधी बिजाई हो सकती है कि नहीं। तो जदों ये सारियां गल्लां मैं वीडियोज़ के राही अपने चैनल तो सांझियां करदा पिया सी तां जिहड़े किसान समझदारी नाल खेती करदे आ, खेती का जिहड़ा हैगा पूरा मकसद समझदे आ, खेती की साइंस नूं समझदे आ, उन्हां विच्चों कुछ किसान भरावां ने गल नूं समझण तों बाद जिहड़ा हैगा घट्टो घट बीज दे नाल झोने की सीधी बिजाई करन दा मन बनाया। उन्हां विच्चों एक किसान भरा जिहड़े कि इस वेले मेरे नाल बैठे आ, सरदार बलराज सिंह, पिंड सेमा कला ज़िला बठिंडा, इन्होंने मैनू फोन किया कि भाजी मैं 4.5 kilo बीज प्रति एकड़ के हिसाब नाल झोने की सीधी बिजाई की है, तुसीं मेरा झोना देख के जाओ। तो इस खेत दियां 2 videos पहला अपलोड हो चुकी हैं। पहली वीडियो तो झोना जिहड़ा हैगा 20 दिनों के आसे पासे का सी, ते दूजी वीडियो ते झोने की उम्र जिहड़ी हैगी आ 42 दिनों की सीगी। ते अज जदों आपां तीजी वीडियो इस झोने की तुहाडे नाल सांझी कर रहे हैं तो झोना जिहड़ा हैगा 42 दिनों के 33 दिन जे आपां होर जोड़ दईए तो 75 दिनों का झोना हो गया। तुसीं इस झोने के दर्शन कर रहे हो पूरे 75 दिनों का ये झोना। हुण तक दी जिहड़ी झोने की ए स्टेज हैगी आ, ये पोजिशन हैगी आ, इहदे बारे आपां बलराज जी नाल गल करदे आं। सत श्री अकाल। सत श्री अकाल जी। भाजी तुसीं बहुत ही तकड़ा डिसीजन लिया सी 4.5 kilo बीज प्रति एकड़ के हिसाब नाल बिजाई करन दा, मेरा ख्याल 5.5 पाउणा चाहुंदे सी तुसीं। हाँ जी। ते पिया 4.5। 4.5 पिया। तां कुदरत वल्लों 4.5 पिया। हाँ जी। ते तुसीं जिगरा रख्या ते 4.5 kilo नूं ही अगे वधन दिता। हाँ जी। पहले दिनों तो लैके अज के दिन तक दा झोने का जिहड़ा सफ़र है 75 दिनों का, इहदे बारे तुसीं कहना की चाहोगे? हुण बहुत सोहना सफ़र है वीर जी। जी तुसीं वेखे जी, तुसीं देख रहे हो झोना जी। हाँ जी। ये झोना हुण 75 दिनों का हो गया जी। जी। ये 16 मई नूं आपां बीजा सी जी। जी। तो अज 75 दिनों का हो गया जी। तो एवरेज जी इहदियां नालियां हुण 50 to 60 दे विच आ जी एवरेज। एवरेज। हाँ जी। तो वध तो वध जी 80-80 नालियां जी विच होने दी जी। सो दोस्तों जे आपां औसत कढ़ीए तां 40 तो उत्ते पएगी। हाँ जी। तो जिहड़े विच विच तां इहो जिहे वी बूटे आ जिते 75-80 नालियां भी इस झोने ने जिहड़ा हैगा जाड़ कीता। हाँ जी।
ਮਤਲਬ ਜਿਹੜੇ ਲੋਕ ਕਹਿ ਰਹੇ ਸੀਗੇ ਵੀ ਸਿੱਧਾ ਝੋਨਾ ਜ਼ਿਆਦਾ ਬੀਜ ਇਸ ਲਈ ਪਾ ਕੇ ਬੀਜਣਾ ਪੈਂਦਾ ਕਿ ਉਹ ਬੂਝਾ ਘੱਟ ਮਾਰਦਾ, ਹਾਂਜੀ ਉਹ ਝੂਠ ਬੋਲਦੇ ਪਏ ਸੀ ਇੱਕ ਤਰ੍ਹਾਂ ਨਾਲ। ਦੇਖੋ ਜੀ ਆਪਾਂ ਦੇਖ ਹੀ ਸਕਦੇ ਵੀਰ ਜੀ ਦਾ ਡੋੜ ਤਿਆਰ ਪਏ ਆ ਜੀ, ਕਿਉਂ ਜ਼ਿਆਦਾ ਬੀਜ ਪਾਵਾਂਗੇ ਇਹਦੇ ਨਾਲ ਜ਼ਿਆਦਾ ਸੰਘਣਾ ਹੋਊਗਾ ਝੋਨਾ ਜੀ, ਜੀ ਬਿਮਾਰੀ ਜ਼ਿਆਦਾ ਲੱਗੂ ਜੀ। ਹਾਂਜੀ ਹਾਂਜੀ ਬੂਝਾ ਘੱਟ ਮਾਰੇਗਾ ਜੀ ਜੀ। ਅਤੇ ਇਹ ਹੁਣ ਆਪਾਂ ਜੀ 4.5 ਕਿਲੋ ਸਹੀ ਬੀਜ ਪਾਇਆ ਜੀ ਆਪਾਂ ਤੋਲਿਆ ਵੀ ਜੀ, ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਜੀ ਜੀ। ਅਤੇ 4.5 ਕਿਲੋ ਬੀਜ 'ਚ ਵੀ ਕੁਛ ਬੀਜ ਸਮਝਦੀ ਉੱਗਰੇ ਨਹੀਂ ਹੋਣੇ ਵਿੱਚ ਜੀ ਜੀ, 4 ਹੀ ਮੰਨ ਕੇ ਚੱਲੋ ਜੀ ਜੀ। ਉਹਦੇ ਨਾਲ ਵੀ ਤੁਸੀਂ ਦੇਖੋ ਵੀ ਝੋਨਾ ਵੀ ਹੁਣ ਇਸ ਟਾਈਮ ਐਂ ਲੱਗ ਰਿਹਾ ਵੀ ਬਹੁਤ ਜ਼ਿਆਦਾ ਸੰਘਣਾ ਜੀ। ਸੋ ਦੋਸਤੋ ਜਦੋਂ ਇਸ ਝੋਨੇ ਨੂੰ ਬਾਹਰੋਂ ਖੜ੍ਹ ਕੇ ਦੇਖਦੇ ਹਾਂ ਤਾਂ ਇਹ ਪੂਰਾ ਹੀ ਜ਼ਿਆਦਾ ਸੰਘਣਾ ਲੱਗਦਾ, ਹਾਂਜੀ। ਪਰ ਜਦੋਂ ਆਪਾਂ ਵਿੱਚ ਵੜਦੇ ਹਾਂ ਉਦੋਂ ਪਤਾ ਲੱਗਦਾ ਵੀ ਇਹ ਜਿਹੜਾ ਹੈਗਾ ਵੱਤ ਦਾ ਝੋਨਾ, ਹਾਂਜੀ, ਇਹਦੇ ਵਿੱਚ ਹਵਾ ਵੀ ਜਾ ਰਹੀ ਆ, ਘੁੰਮ ਰਹੀ ਆ, ਇਹਦੇ ਵਿੱਚ ਰੌਸ਼ਨੀ ਵੀ ਥੱਲੇ ਤੱਕ ਜਾ ਰਹੀ ਆ। ਅਤੇ ਭਾਅ ਜੀ ਸਭ ਤੋਂ ਅਹਿਮ ਸਵਾਲ ਸਿੱਧੀ ਬਿਜਾਈ ਨਾਲ ਜੁੜਿਆ ਇਹ ਸੀ ਕਿ ਇਹਦੇ ਨਾਲ ਪਾਣੀ ਬਚਦਾ, ਬਿਲਕੁਲ ਜੀ, ਕੱਦੂ ਵਾਲੇ ਦੇ ਮੁਕਾਬਲੇ ਤੁਹਾਡਾ ਕੁਝ ਪਾਣੀ ਬਚਿਆ? ਹਾਂਜੀ ਵੀਰ ਜੀ, ਪਾਣੀ ਦੀ ਬਹੁਤ ਬੱਚਤ ਹੋਈ ਹੈ। ਤੁਸੀਂ ਐਵਰੇਜ 90 ਦਿਨ 'ਤੇ ਪਾਣੀ ਲਾਉਂਦੇ ਰਹੇ ਹਾਂ? ਐਵਰੇਜ ਵੀਰ ਜੀ 5-6 ਦਿਨਾਂ ਤੋਂ, ਕਿਤੇ 8 ਦਿਨਾਂ ਤੋਂ ਵੀ, ਹਫ਼ਤੇ ਤੋਂ ਵੀ ਲੱਗ ਜਾਂਦੇ ਕਈ ਵਾਰੀ, ਅਤੇ ਐਵਰੇਜ 5-6 ਦਿਨ। ਤਾਂ ਮੰਨ ਲਓ 5 ਦਿਨ ਦੀ ਐਵਰੇਜ ਪਈ ਆ, ਹਰ 5ਵੇਂ ਦਿਨ ਪਾਣੀ ਲੱਗਿਆ ਅਤੇ 75 ਦਿਨਾਂ ਦਾ ਹੋ ਗਿਆ, ਇਹਦਾ ਮਤਲਬ ਇਹਨੂੰ 25 ਪਾਣੀ ਲੱਗੇ ਆ। ਹਾਂਜੀ। ਅਤੇ ਕੱਦੂ ਵਾਲੇ ਨੂੰ ਕਿੰਨੇ ਲੱਗ ਗਏ ਹੋਣੇ ਆ ਤੁਹਾਡੇ ਹਿਸਾਬ ਨਾਲ? ਕੱਦੂ ਵਾਲਾ ਤਾਂ ਜੀ ਹੁਣ ਦੂਜੇ ਤੀਜੇ ਨਹੀਂ ਲੱਗਦੇ ਪਾਣੀ ਜੀ, ਦੂਜੇ ਤੀਜੇ। ਹਾਂਜੀ, ਮਤਲਬ 50 ਪਾਣੀਆਂ ਦਾ, ਹਾਂਜੀ, ਉੱਧਰ 50 ਹੋਣਗੇ ਤਾਂ ਇੱਧਰ 25 ਆ। ਹਾਂਜੀ, ਮੋਟੇ ਤੌਰ 'ਤੇ ਅੱਧੋ ਅੱਧ ਦਾ ਫਰਕ ਹੈ। ਜੇ ਅੱਧੋ ਅੱਧ ਦਾ ਨਾ ਵੀ ਮੰਨੀਏ ਤਾਂ 1.5 ਦਾ ਤਾਂ ਫਰਕ ਹੈਗਾ ਹੀ ਆ। ਹਾਂਜੀ, ਬਾਕੀ ਐਤਕੀ ਵੀਰ ਜੀ ਪਹਿਲਾਂ ਮੀਂਹ ਮੂਹ ਨਹੀਂ ਪਏ ਜੀ, ਜੀ ਅਤੇ ਜੇ ਮੀਂਹ ਮੂਹ ਪੈ ਜਾਂਦਾ ਫਿਰ ਇੱਦੂ ਵੀ ਪਾਣੀ ਘੱਟ ਲੱਗਦਾ, ਇੱਦੂ ਵੀ ਘੱਟ ਲੱਗਦਾ। ਅੱਛਾ, ਹੁਣ ਜਿਹੜੇ ਕਿਸਾਨ ਭਰਾਵਾਂ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ, ਬੈਠੇ ਹਾਂ ਦੁਬਾਰੇ ਤੀਸਰੀ ਵਾਰ, ਉਹ ਇਹ ਵੀ ਜਾਣਨਾ ਚਾਹੁੰਗੇ ਕਿ ਆਹ ਜਿਹੜਾ ਟਾਈਮ ਹੈ ਇਸ ਟਾਈਮ ਦੇ ਵਿੱਚ ਝੋਨੇ ਨੂੰ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਹਾਂਜੀ, ਕੋਈ ਪੱਤਾ ਲਪੇਟ, ਕੋਈ ਗੋਭ ਦੀ ਸੁੰਡੀ, ਬਿਲਕੁਲ, ਕੋਈ ਇੱਧਰ ਉੱਧਰੋਂ ਕੀੜਿਆਂ ਨਾਲ ਸੰਬੰਧਿਤ, ਅਤੇ ਰੇਹ ਰੂਹ ਵਾਲਾ ਕੰਮ ਇੱਦੂ ਪਹਿਲਾਂ ਮੁਕੰਮਲ ਹੋ ਚੁੱਕਾ। ਹਾਂਜੀ ਹਾਂਜੀ, ਤੁਸੀਂ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਆਖਰੀ ਰੇਹ ਕਦੋਂ ਲੱਗੀ? ਇਹਦੇ ਵਿੱਚ ਵੀਰ ਜੀ ਆਖਰੀ ਰੇਹ ਲਾਈ ਸੀ 50 ਕੁ ਦਿਨ ਦਾ ਝੋਨਾ ਸੀ ਕਦੋਂ ਜੀ? ਜੀ, ਆਖਰੀ ਰੇਹ ਲਾਤੀ ਸੀ ਕਦੋਂ ਜੀ? ਸੋ ਹੁਣ ਉਸ ਆਖਰੀ ਸਣੇ ਕੁੱਲ ਯੂਰੀਆ ਕਿੰਨੀ ਲੱਗ ਗਈ ਇਹਨੂੰ? ਵੀਰ ਜੀ ਇਹਨੂੰ ਲੱਗ ਗਏ 2.5 ਗੱਟੇ ਜੀ, ਪੂਰੇ 2.5 ਗੱਟੇ। ਹਾਂਜੀ, ਅਤੇ 7 ਕਿਲੋ ਜਿੰਕ ਪਾਈ ਸੀ? ਹਾਂਜੀ, ਇਹ ਜਿੰਕ ਪਾਤੀ ਸੀ ਕਿੱਲੇ ਦੀ। ਹਾਂਜੀ, 7 ਕਿਲੋ। ਹਾਂਜੀ ਹਾਂਜੀ, 21% ਜਿੰਕ ਪਾਈ ਸੀ ਭਾਈ ਜੀ। ਹਾਂਜੀ, ਅਤੇ ਇਹਦੇ ਇਲਾਵਾ ਕੋਈ ਰੇਹ ਹੋਰ ਤਾਂ ਨਹੀਂ ਪਾਈ? ਨਹੀਂ, ਇਹ 'ਚ ਮੈਂ ਤੁਹਾਨੂੰ ਦੱਸਿਆ ਜੀ ਪਹਿਲਾਂ ਜੀ ਥੋੜ੍ਹਾ ਨਾ ਐਤਕੀ ਕੰਪਿਊਟਰ ਮੇਰੇ ਵਧੀਆ ਨਹੀਂ ਲੱਗਿਆ ਸੀਗਾ ਜੀ, ਉਹ ਮੱਥਿਆਂ ਦੇ ਨਾਲ ਥੋੜ੍ਹਾ ਜਿਹਾ ਉੱਚੇ ਰਹਿਣ ਕਰਕੇ ਥੋੜ੍ਹਾ ਜਿਹਾ ਪੀਲਾ ਜਿਹਾ ਪੈ ਚੱਲਿਆ ਮੱਥਿਆਂ ਤੋਂ ਜੀ। ਜੀ ਜੀ, ਅਤੇ ਉਹ ਤਾਂ ਮੈਂ ਉਹਦੀ ਥਾਂ 'ਤੇ ਜੀ 12-63 ਪਾ ਦਾ ਸੀਗਾ ਜੀ। ਹਾਂਜੀ, ਤਾਂ ਬਾਕੀ ਕੋਈ ਸਮੱਸਿਆ ਕੋਈ ਨਹੀਂ ਹੈ ਜੀ ਨਾ। ਇਹ ਤਾਂ ਯੂਰੀਆ ਪਿਆ ਹੈਗਾ, ਹਾਂਜੀ, ਅਤੇ ਜਿੰਕ ਪਈ ਆ, ਜਿੰਕ ਪਈ ਆ। ਹਾਂਜੀ, 2.5 ਗੱਟੇ ਯੂਰੀਆ, 7 ਕਿਲੋ ਜਿੰਕ, ਹਾਂਜੀ, ਏਕੜ ਦੀ, ਅਤੇ 12-63 ਇਹਨਾਂ ਨੂੰ ਪਾਉਣਾ ਪਿਆ ਮਜ਼ਬੂਤੀ ਬਸ। ਹਾਂਜੀ, ਅਤੇ DAP ਥੱਲੇ ਬੀਜੀ ਸੀ ਮਾੜੀ ਮੋਟੀ? DAP 15 ਕਿਲੋ ਪਾਈ ਸੀ ਵੀਰ ਜੀ। ਜੀ, ਸੋ ਇਹ ਇਸ ਝੋਨੇ ਦੀ ਖਾਦ ਪੱਖੋਂ ਅਤੇ ਫੰਗੀ ਸਾਈਡ ਪੱਖੋਂ ਇਹ ਕਹਾਣੀ ਹੈ। ਹਾਂਜੀ, ਹੁਣ ਜਿਹੜਾ ਸਵਾਲ ਹੈ ਕਿ ਜਦੋਂ ਖਾਦਾਂ ਖੂਦਾਂ ਦਾ ਕੰਮ ਨਿਬੜ ਜਾਂਦਾ, ਹਾਂਜੀ, ਜਾਂ ਚੱਲ ਰਿਹਾ ਹੁੰਦਾ, ਉਹਦੇ ਨੇੜੇ ਤੇੜੇ ਹੀ ਜਿਹੜਾ ਹੈਗਾ ਕੀੜਿਆਂ ਦਾ ਮਸਲਾ ਖੜਾ ਹੋ ਜਾਂਦਾ, ਹਾਂਜੀ, ਤੁਹਾਡੇ ਖੇਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪੋਜੀਸ਼ਨ ਬਣਦੀ ਦਿਖ ਰਹੀ? ਨਹੀਂ ਵੀਰ ਜੀ, ਆਪਾਂ ਦੇਖ ਸਕਦੇ ਹਾਂ ਪੱਤਾ ਲਪੇੜ ਬਿਲਕੁਲ ਵੀ ਹੈ ਨਹੀਂ ਜੀ। ਤਾਂ ਪਿੱਛੇ ਜੀ ਇੱਕ ਮੀਂਹ ਆਕੜਾ ਝੰਗੇੜਾ ਆਇਆ ਸੀਗਾ ਜੀ, ਉਦੋਂ ਹਾਲੇ ਕੱਦੂ ਵਾਲ ਦੇ ਪੱਤੇ ਥੋੜ੍ਹੇ ਚਿੱਟੇ ਹੋਏ, ਉਹ 'ਚ ਪੱਤਾ ਲਪੇੜ ਸੀਗੀ ਜੀ। ਜੀ, ਅਤੇ ਇਹਦੇ ਵਿੱਚ ਤਾਂ ਬਿਲਕੁਲ ਵੀ ਹੈ ਨਹੀਂ ਜੀ, ਬਿਲਕੁਲ। ਬਾਕੀ ਉਹਨਾਂ ਦੀ ਕੰਡੀਸ਼ਨ ਆ ਜਿਹੜੀ ਉਸ ਹਿਸਾਬ ਨਾਲ ਹੁਣ ਵੀ ਪੱਤਾ ਲਪੇੜ ਵੀ ਪੈ ਨਹੀਂ ਸਕਦੀ, ਕਿਉਂ ਜ਼ਿਆਦਾ ਕਾਲਾ ਨਹੀਂ ਜੀ, ਕਾਲਾ ਨਹੀਂ ਹੈਗਾ ਅਤੇ ਪੱਤੇ ਕਰੜੇ ਹੋ ਗਏ। ਹਾਂਜੀ, ਪੱਤੇ ਕਰੜੇ, ਕਿਉਂਕਿ ਰੇਹ ਬੰਦ ਹੋਈ ਨੂੰ ਵੀ 25 ਦਿਨ ਹੋ ਗਏ ਇਹਦੇ 'ਚ। ਹਾਂਜੀ, ਠੀਕ ਹੈ। ਹੁਣ ਇੱਕ ਸਵਾਲ ਹੋਰ, ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹਦੇ ਵਿੱਚ ਜਾਲਾ ਪਿਆ ਨਜ਼ਰ ਆ ਰਿਹਾ ਮੱਕੜੀ ਦਾ, ਮੱਕੜੀ ਦਾ ਜੀ। ਤਾਂ ਮੱਕੜੀ ਨੇ ਪੱਤਾ ਲਪੇੜ ਜਾਂ ਗੋਭ ਦੀ ਸੁੰਡੀ ਦੇ ਆਉਣ ਤੋਂ ਪਹਿਲਾਂ ਹੀ, ਹਾਂਜੀ, ਆਪਣਾ ਕੰਮ ਇੱਥੇ ਸ਼ੁਰੂ ਕਰ ਲਿਆ ਵੀ ਦੁਸ਼ਮਣ ਆਏਗਾ ਅਤੇ ਜਾਲ 'ਚ ਫਸੇਗਾ। ਹਾਂਜੀ, ਸਾਡਾ ਨਹੀਂ ਉਹ ਮੱਕੜੀ ਦਾ ਹੋਏਗਾ, ਸਾਡੇ ਲਈ ਤਾਂ ਸਾਰੇ ਇੱਕ ਹੀ ਆ। ਤਾਂ ਸਾਡੇ ਝੋਨਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਹੁਣ ਜਾਲ ਪੈਣਾ ਸ਼ੁਰੂ ਹੋ ਗਿਆ, ਅਤੇ ਜਿਨ੍ਹਾਂ ਲੋਕਾਂ ਨੇ ਯੂਰੀਆ ਸਮੇਂ ਸਿਰ ਸਹੀ ਟਾਈਮ 'ਤੇ ਖਤਮ ਕਰਤਾ, ਹਾਂਜੀ, ਉਹਨਾਂ ਦੇ ਮਿੱਤਰੋ ਪੱਤਾ ਲਪੇਟ ਵਗੈਰਾ ਗੋਭ ਦੀ ਸੁੰਡੀ ਵਗੈਰਾ ਬਹੁਤਾ ਜਿਹੜਾ ਹੈਗਾ ਮਸਲਾ ਖੜ੍ਹਾ ਨਹੀਂ ਕਰਦੀਆਂ, ਅਟੈਕ ਵਾਲੀ ਗੱਲ ਨਹੀਂ ਬਣੇਗੀ, ਅਤੇ ਤੁਹਾਡੇ ਤਾਂ ਬਿਲਕੁਲ ਸੇਫ ਆ ਇਹ। ਹਾਂਜੀ, ਸੋ ਝੋਨਾ ਤੁਸੀਂ ਸਾਰਾ ਚੰਗੀ ਤਰ੍ਹਾਂ ਦੇਖ ਲਿਆ, ਝੋਨੇ ਦੀ ਜੇ ਹਾਈਟ ਦੀ ਗੱਲ ਕਰੋ ਤਾਂ ਭਾਅ ਜੀ ਦਾ ਕੱਦ 6 ਫੁੱਟ ਦੇ ਆਸੇ ਪਾਸੇ ਹੀ? ਹਾਂਜੀ, 5 ਫੁੱਟ 11 ਇੰਚ ਕੱਦ ਹੈ ਜੀ ਮੇਰਾ। 5 ਫੁੱਟ 11 ਇੰਚ ਆ, ਅਤੇ ਇਹਨਾਂ ਦੇ ਲੱਕ ਝੋਨਾ ਹੋ ਗਿਆ, ਤੁਸੀਂ ਦੇਖ ਰਹੇ ਹੋਵੋਗੇ ਵੀਡੀਓ 'ਚ,
ਹੁਣ ਇਹ ਉਹੀ ਝੋਨਾ ਜਿਹਨੂੰ ਲੰਘਦੇ ਹੋਏ ਲੋਕ ਦੇਖਦੇ ਸੀ ਅਤੇ ਤੁਹਾਨੂੰ ਸਲਾਹਾਂ ਦਿੰਦੇ ਹੋਣਗੇ ਹਾਂਜੀ ਵੀ ਕੀ ਕਰ ਬੈਠੇ ਤੁਸੀਂ ਉਹਨਾਂ ਦਾ ਹੁਣ ਕੀ ਵਿਚਾਰ ਹੈ ਇਹਦੇ ਬਾਰੇ ਹੁਣ ਤਾਂ ਜੀ ਮੰਨ ਲਓ ਜੀ ਪਹਿਲਾਂ ਤਾਂ ਵੀਰ ਜੀ ਮੈਂ ਦੱਸਿਆ ਸੀ ਤੁਹਾਨੂੰ ਪਹਿਲਾਂ ਵੀ ਜਦੋਂ ਪਹਿਲਾਂ ਵਿੱਚ ਲੋਕਾਂ ਨੇ ਬਹੁਤ ਨੇ ਝੋਨਾ ਵਾਹਤਾ ਸੀਗਾ ਜੀ ਸਾਡੇ ਬਾਕੀ ਜਿਵੇਂ ਝੋਨਾ ਮੇਰੇ ਰਾਹ 'ਤੇ ਝੋਨਾ ਕਰਕੇ ਜੀ ਲੋਕ ਦਿੰਦੇ ਸੀਗੇ ਜੀ ਅਤੇ ਉਹਨੂੰ ਵੇਖ ਕੇ ਲੋਕਾਂ ਨੇ ਬਹੁਤ ਨੇ ਝੋਨਾ ਰੱਖਿਆ ਜੀ ਜੀ ਅਤੇ ਸੋਹਣੇ ਝੋਨੇ ਜੀ ਉਹਨਾਂ ਦੀ ਬਹੁਤ ਵਧੀਆ ਝੋਨੇ ਜੀ ਸੋ ਦੋਸਤੋ ਜਿਨ੍ਹਾਂ ਨੇ ਸਬਰ ਕੀਤਾ ਥੋੜ੍ਹਾ ਜਿਹਾ ਧੀਰਜ ਰੱਖਿਆ ਉਹਨਾਂ ਦੇ ਝੋਨੇ ਵਧੀਆ ਹਾਂਜੀ ਅਤੇ ਜਿਹੜੇ ਸਬਰ ਨਹੀਂ ਰੱਖ ਸਕੇ ਧੀਰਜ ਨਹੀਂ ਰੱਖ ਸਕੇ ਉਹ ਪਹਿਲੀਆਂ 'ਚ ਹੀ ਵਾਹ ਗਏ ਹਾਂਜੀ ਬਿਲਕੁਲ ਹੁਣ ਥੋੜ੍ਹਾ ਬਹੁਤਾ ਪਛਤਾ ਰਹੇ ਹੁਣ ਤਾਂ ਪਛਤਾ ਹੀ ਰਹੇ ਜੀ ਹਾਂਜੀ ਕਿਉਂਕਿ 10,000 ਦਾ ਠੋਕੂ ਲੱਗ ਗਿਆ ਸਾਰਿਆਂ ਨੂੰ ਹਾਂਜੀ ਹੁਣ ਤਾਂ ਜੀ ਝੋਨਾ ਜਿਹੜਾ ਕੋਈ ਲੰਘਦਾ ਗਾ ਕਹਿੰਦਾ ਜੀ ਵੀ ਗਾਹਣ ਜਿਹਨੇ ਨਹੀਂ ਵੀ ਬੀਜਿਆ ਜੀ ਉਹ ਕਹਿੰਦੇ ਵੀ ਗਾਹਣ ਮਸ਼ੀਨ ਨਾਲ ਬੀਜਾਂਗੇ ਝੋਨਾ ਜੀ ਹਾਂਜੀ ਕਿਉਂ ਸੋਹਣਾ ਲੱਗਿਆ ਜੀ ਦੇਖਣ ਨੂੰ ਲੋਕਾਂ ਨੂੰ ਜੀ ਸੋ ਦੋਸਤੋ ਗੱਲ ਇਹੀ ਹੁੰਦੀ ਹੈ ਕਿ ਜੇ ਅਸੀਂ ਕੋਈ ਕੰਮ ਕਰਦੇ ਹਾਂ ਅਤੇ ਉਹਨੂੰ ਦੇਖ ਕੇ ਜੇ ਲੋਕ ਉਹ ਕੰਮ ਕਰਨ ਵਾਸਤੇ ਸੋਚਣਾ ਸ਼ੁਰੂ ਕਰਦੇ ਆ ਜਾਂ ਅੱਗੇ ਆਉਂਦੇ ਆ ਤਾਂ ਇਹਦਾ ਮਤਲਬ ਹੈ ਸਾਡਾ ਕੀਤਾ ਹੋਇਆ ਸਫਲ ਹੋਇਆ ਹਾਂਜੀ ਸੋ ਇਹ ਖੇਤ ਜਿਹੜਾ ਹੈਗਾ ਬਲਰਾਜ ਸਿੰਘ ਜੀਆਂ ਦਾ ਘੱਟੋ ਘੱਟ ਇਸ ਖੇਤ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਜਿਨ੍ਹਾਂ ਨੇ ਨਹੀਂ ਬੀਜਿਆ ਉਹ ਵੀ ਅਗਲੇ ਸਾਲ ਬੀਜਣ ਦੀਆਂ ਵਿਉਂਤਾਂ ਬਣਾ ਰਹੇ ਆ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਵਾਰ ਤਾਂ ਸੀਗਾ ਕਾਲੀ ਵਾਲਾ ਕੰਮ ਜਾਂ ਮਜ਼ਬੂਰੀ ਵਾਲਾ ਕੰਮ ਵੀ ਲੇਬਰ ਮਿਲਣੀ ਨਹੀਂ ਅਤੇ ਬੀਜ ਦਿਓ ਇਸ ਵਾਰ ਕਿਸੇ ਨੇ ਵੀ ਬਹੁਤੀ ਸਟੱਡੀ ਨਹੀਂ ਕੀਤੀ ਕਿਹੋ ਜਿਹੀ ਜ਼ਮੀਨ 'ਚ ਕਿਵੇਂ ਕਦੋਂ ਕੀ ਤਰੀਕੇ ਅਪਣਾ ਕੇ ਬੀਜਣਾ ਚਾਹੀਦਾ ਇਹੋ ਜਿਹੀ ਕੋਈ ਸਟੱਡੀ ਨਹੀਂ ਸੀ ਬਲਰਾਜ ਜੀ ਦਾ ਪਹਿਲਾਂ ਦਾ ਤਜਰਬਾ ਸੀਗਾ ਹਾਂਜੀ ਇਸ ਕਰਕੇ ਇਹਨਾਂ ਲਈ ਸੌਖਾ ਸੀ ਅਤੇ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਤਜਰਬਾ ਨਹੀਂ ਸੀਗਾ ਉਹਨਾਂ ਨੂੰ ਸਮੱਸਿਆਵਾਂ ਵੀ ਆਈਆਂ ਅਤੇ ਉਹਨਾਂ ਨੇ ਹੀ ਜਿਹੜਾ ਹੈਗਾ ਸਬਰ ਵੀ ਨਹੀਂ ਰੱਖਿਆ ਸੋ ਦੋਸਤੋ ਅਗਲੀ ਵਾਰ ਤੋਂ ਜਦੋਂ ਇਸ ਤਰ੍ਹਾਂ ਆਪਾਂ ਅੱਗੇ ਆਵਾਂਗੇ ਤਾਂ ਪਹਿਲਾਂ ਪੂਰੀ ਇਹਦੀ ਸਮਝ ਇਕੱਠੀ ਕਰਕੇ ਇਹਦੇ ਬਾਰੇ ਜਾਣਕਾਰੀ ਇਕੱਠੀ ਕਰਕੇ ਫਿਰ ਅੱਗੇ ਆਵਾਂਗੇ ਜਿਹੜੇ ਕੱਚ ਐਤਕੀ ਰਹਿ ਗਏ ਕਿਸਾਨਾਂ ਤੋਂ ਉਹ ਕੱਚ ਪਿੱਛ ਅਗਲੀ ਵਾਰੀ ਨਾ ਰਹਿਣ ਉਹਦੀ ਪੂਰੀ ਜਿਹੜੀ ਹੈਗੀ ਆ ਅਸੀਂ ਵਿਉਂਤ ਕਰਕੇ ਅੱਗੇ ਆਵਾਂਗੇ ਆਸ ਕਰਦੇ ਹਾਂ ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਇੱਕ ਵਾਰ ਫਿਰ ਲਾਹੇਵੰਦ ਸਿੱਧ ਹੋਵੇਗੀ ਅਤੇ ਇਹ ਝੋਨਾ ਤੁਹਾਨੂੰ ਜਿਹੜਾ ਹੈਗਾ ਹੋਰ ਪ੍ਰੇਰਿਤ ਕਰਨ ਵਿੱਚ ਸਫਲ ਰਹੇਗਾ ਸੋ ਅਸੀਂ ਧੰਨਵਾਦੀ ਹਾਂ ਬਲਰਾਜ ਸਿੰਘ ਜੀਆਂ ਦੇ ਇਹਨਾਂ ਦੇ ਪਿਤਾ ਜੀਆਂ ਦੇ ਜਿਨ੍ਹਾਂ ਨੇ ਇਸ ਰਸਤੇ ਦੇ ਉੱਤੇ ਜਿਹੜਾ ਕਿ ਮੁੱਖ ਰਾਹ ਹੈਗਾ ਸੇਮਾ ਤੋਂ ਗੋਬਿੰਦਪੁਰੇ ਨੂੰ ਜਾਂਦਾ ਕੱਚਾ ਰਾਹ ਇਸ ਰਾਹ ਦੇ ਉੱਤੇ ਇਹ ਝੋਨਾ ਲਾ ਕੇ ਸਬਰ ਦੇ ਨਾਲ ਇਹਨੂੰ ਖੜ੍ਹਾ ਕੀਤਾ ਕਾਇਮ ਰੱਖਿਆ ਤਾਂ ਕਿ ਹੋਰ ਵੀ ਲੋਕ ਆਉਂਦੇ ਜਾਂਦੇ ਲੰਘਦੇ ਟੱਪਦੇ ਦੇਖਦੇ ਰਹਿ ਸਕਣ ਤਾਂ ਇਹਨਾਂ ਦੇ ਅਸੀਂ ਧੰਨਵਾਦੀ ਹਾਂ ਤੁਸੀਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬੈੱਲ ਆਈਕੋਨ 'ਤੇ ਕਰ ਦਿਓ ਕਲਿੱਕ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਸਾਡੇ ਨਾਲ ਜੁੜੇ ਰਹੋ ਬਣੇ ਰਹੋ ਇੱਦਾਂ ਹੀ ਇਸ ਝੋਨੇ ਦੀਆਂ ਆਖਿਰ ਤੱਕ ਜਿਹੜਾ ਇਹਦੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ